ਵੱਧਦੇ ਹਾਂ ਜੀ ਆਪਣੇ ਅਗਲੇ ਰਾਊਂਡ ਦੇ ਵੱਲ। ਰਾਊਂਡ ਦਾ ਨਾਮ ਹੈ ਜੀ ਸੰਭਲ ਸੰਭਲ ਕੇ ਖੇਡ। ਅਸੀਂ ਤੁਹਾਨੂੰ ਖਵਾ ਖਵਾ ਕੇ ਅੱਜ ਤੋਂ ਅਫਾਰਾ ਕਰਾ ਕੇ ਭੇਜਣਾ, ਸਮੋਸੇ ਦਹੀਂ, ਉਸ ਤੋਂ ਬਾਅਦ ਹੁਣ ਮਿੱਠਾ। ਆਹ ਦੇਖੋ ਮਰਦੀਆਂ ਕਿੱਡੀਆਂ ਸੋਹਣੀਆਂ ਸੋਹਣੀਆਂ ਲਟਕ ਰਹੀਆਂ ਨੇ। ਲੀਡ ਕਰ ਰਹੀ ਹੈ ਤੁਹਾਡੀ ਟੀਮ ਪੂਰੀ, ਹਾਂਜੀ ਹੈ ਨਾ, ਪਰਿਵਾਰ ਅੱਗੇ ਚੱਲ ਰਿਹਾ। ਸਕੋਰ ਤੁਹਾਡਾ ਹੈ 80, ਤੁਹਾਡਾ ਸਕੋਰ ਹੈ ਜੀ 70। ਇਸ ਰਾਊਂਡ ਦੇ ਵਿੱਚ ਕਿੰਨੇ ਸਕੋਰ ਮਿਲਣੇ ਆ, ਗੈਸ ਕਰੋ। 100। ਕਿਆ ਬਾਤ ਹੈ, ਸਹੀ ਤੁੱਕਾ ਲਾਇਆ, ਜ਼ੋਰਦਾਰ ਤਾੜੀਆਂ ਜੀ। ਚਲੋ ਜੀ ਸ਼ੁਰੂ ਕਰਦੇ ਹਾਂ ਅਗਲਾ ਰਾਊਂਡ। ਇਸ ਰਾਊਂਡ 'ਚ ਤੁਸੀਂ ਕਰਨਾ ਇਹ ਹੈ ਜੀ, ਹਸਬੈਂਡ ਅਤੇ ਵਾਈਫ ਦੋਨਾਂ ਟੀਮਾਂ 'ਚੋਂ ਵਾਰੀ ਵਾਰੀ ਸਿਰਾਉਣਗੇ, ਠੀਕ ਹੈ ਜੀ, ਅਤੇ ਇਹਨਾਂ ਨੂੰ ਖਾਣਗੇ, ਠੀਕ ਹੈ ਜੀ। ਕਿਵੇਂ ਖਾਣਗੇ ਸਰ ਆਪਣੇ ਤਾਂ? ਕਿਵੇਂ ਖਾਵਾਂਗੇ? ਜੰਪ ਕਰਕੇ, ਮੂੰਹ ਖੋਲ ਕੇ, ਠੀਕ ਹੈ ਜੀ। ਜਿਹੜੀ ਵੀ ਟੀਮ ਨੇ 90 ਸੈਕਿੰਡ ਦੇ ਵਿੱਚ ਸਭ ਤੋਂ ਵੱਧ ਮਰਤੀਆਂ ਖਾਧੀਆਂ, ਉਹਨਾਂ ਨੂੰ ਮਿਲਣਗੇ ਜੀ ਪੂਰੇ 100 ਪੁਆਇੰਟਸ। ਪਿਛਲੀ ਵਾਰੀ ਅਸੀਂ ਉਹਨਾਂ ਨੂੰ ਪਹਿਲਾਂ ਬੁਲਾਇਆ ਸੀ, ਐਤਕੀ ਬੁਲਾਉਂਦੇ ਹਾਂ ਜੀ ਤੁਹਾਨੂੰ। ਆ ਜਾਓ ਅਸੀਮ ਜੀ, ਇੱਕ ਵਾਰ ਜ਼ੋਰਦਾਰ ਤਾੜੀਆਂ, ਟੁੱਟ ਕੇ ਪੈ ਜਾਓ, ਇਮਰਤੀਆਂ ਸਾਰੀਆਂ ਲੁੱਟ ਕੇ ਲੈ ਜਾਓ। ਇਮਰਤੀਆਂ ਖਾਣ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹਾਂਗੀ ਕਿ ਜੈਸੇ ਜਿਵੇਂ ਹੁਣ ਅਸੀਂ, ਤੁਸੀਂ ਕਿੰਨੇ ਪੰਜਾਬੀ ਹੋ ਸ਼ੋਅ ਤੇ ਆਏ ਆ, ਪਰ ਅਸੀਂ ਤਿਆਰ ਕਰਕੇ ਅਸੀਂ ਬੋਲੀਆਂ, ਪਰ ਬੋਲੀ ਸਾਡੇ ਤੋਂ ਇੱਕ ਵੀ ਨਹੀਂ ਸੁਣੀ ਗਈ। ਤੁਹਾਡੇ ਕੋਲ ਬੋਲੀ ਵੀ ਸੁਣ ਲਾਂਗੇ ਆਪਾਂ, ਤੇ ਉਸ ਤੋਂ ਪਹਿਲਾਂ ਮੈਂ ਚਾਹੁੰਦੀ ਹਾਂ ਇੱਕ ਬੋਲੀ ਸੁਣਾਣੀ ਜੋ ਕਿ ਮੈਂ ਖੁਦ ਲਿਖੀ। ਤੁਸੀਂ ਬੋਲੀਆਂ ਤਿਆਰ ਕਰਕੇ ਆਏ ਸੀ ਨਾ, ਅਸੀਂ ਇਮਰਤੀਆਂ ਤਿਆਰ ਕਰਕੇ ਆਏ, ਹੁਣ ਦੱਸੋ ਅਸੀਂ ਕੀ ਕਰੀਏ? ਨਹੀਂ, ਇਹ ਤਾਂ ਮੈਂ ਸੁਣਾ ਕੇ ਜਾਣੀ ਹੈ। ਸੁਣਾਓ ਜੀ, ਸੁਣਾਓ ਜੀ, ਸੁਣਾਓ। ਫੁੱਲ ਖਿਲੇ ਗੁਲਾਬੀ ਹੋ, ਫੁੱਲ ਖਿਲੇ ਗੁਲਾਬੀ ਹੋ, ਦੇਖੋ ਵੀ ਕਿਸੀ ਪੰਜਾਬੀ ਤੇ ਤੁਸੀਂ ਕਿੰਨੇ ਪੰਜਾਬੀ ਹੋ। ਕਿਆ ਬਾਤ ਹੈ ਜੀ, ਕਿਆ ਬਾਤ ਹੈ, ਬੋਲੀ ਵੀ ਉਹ ਸੁਣਾਈ ਜਿਹੜੀ ਸਿੱਧੀ ਪ੍ਰੋਮੋ ਚ ਲੱਗਣੀ ਜਾ। ਚਲੋ ਹੁਣ ਅਸੀਂ ਵੇਖਦੇ ਹਾਂ ਕਿ ਤੁਸੀਂ ਕਿੰਨੇ ਪੰਜਾਬੀ ਹੋ। ਭਾਜੀ 90 ਸਕਿੰਟ ਦਾ ਟਾਈਮ ਹੈ, ਭਾਵੇਂ ਪੱਬਾਂ ਭਾਰ ਹੋ ਜਾਓ, ਭਾਵੇਂ ਛਲਾਂਗਾ ਮਾਰੋ, ਹੱਥ ਨਹੀਂ ਲਾਉਣੇ, ਠੀਕ ਹੈ ਜੀ। 5 ਮਰਤੀਆਂ ਨੇ, ਕੋਸ਼ਿਸ਼ ਕਰਿਓ ਵੱਧ ਤੋਂ ਵੱਧ ਖਾਓ। ਅੱਛਾ, ਠੀਕ ਹੈ। ਤੁਹਾਡਾ ਸਮਾਂ ਸ਼ੁਰੂ ਹੁੰਦਾ ਜੀ ਹੁਣ। ਟੀਮ ਵਰਕ ਨਾਲ ਵੀ ਖਾਧੀਆਂ ਜਾ ਸਕਦੀਆਂ, ਵੈਸੇ ਦਿਮਾਗ ਲੜਾਉਣਾ ਪੈਣਾ ਤੁਹਾਨੂੰ। ਚਲੋ ਚਲੋ ਭਾਜੀ, ਟਾਈਮ ਚੱਕ ਲਓ, ਚੱਕ ਲਓ, ਚੱਕ ਲਓ। ਓਏ ਓਏ ਓਏ, ਚਲੋ ਭਾਜੀ 15 ਸੈਕਿੰਡ ਰਹਿ ਗਏ ਜੀ। ਖਾਲਾ ਖਾਲੋ, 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 ਫਟਾਫਟ, ਇੱਕ ਤਾਂ ਆ ਗਈ, ਟਾਈਮ ਅਪ ਹੋ ਗਿਆ ਜੀ। ਇੱਕ ਵਾਰ ਜ਼ੋਰਦਾਰ ਤਾੜੀਆਂ ਅਸੀਮ ਜੀ ਤੇ ਉਹਨਾਂ ਦੀ ਵਾਈਫ ਲਈ। ਇੱਕ ਇਮਰਤੀ ਤੁਸੀਂ ਖਾਣ ਦੇ ਵਿੱਚ ਕਾਮਯਾਬ ਹੋਏ ਹੋ, ਹੈ ਨਾ ਜੀ, ਐਫਰਟ ਲਈ ਪੂਰੇ ਨੰਬਰ ਨੇ, ਇੱਕ ਵਾਰ ਜ਼ੋਰਦਾਰ ਤਾੜੀਆਂ ਜੀ, ਥੈਂਕ ਯੂ ਸੋ ਮਚ, ਤੁਸੀਂ ਆਪਣੀ ਜਗ੍ਹਾ ਤੇ ਜਾ ਸਕਦੇ ਹੋ ਜੀ। ਹੁਣ ਬੁਲਾਉਂਦੇ ਹਾਂ ਜੀ ਹਰਪ੍ਰੀਤ ਸਿੰਘ ਤੇ ਉਹਨਾਂ ਦੀ ਵਾਈਫ ਮਨਪ੍ਰੀਤ ਕੌਰ ਜੀ ਨੂੰ, ਇੱਕ ਵਾਰ ਜ਼ੋਰਦਾਰ ਤਾੜੀਆਂ ਦੋਨਾਂ ਵਾਸਤੇ ਜੀ, ਆਓ ਜੀ। 90 ਸਕਿੰਟ ਵੱਧ ਤੋਂ ਵੱਧ ਇਮਰਤੀਆਂ ਖਾਣੀਆਂ ਜੀ, ਠੀਕ ਹੈ ਜੀ, ਤੁਹਾਡਾ ਸਮਾਂ ਸ਼ੁਰੂ ਹੁੰਦਾ ਜੀ ਹੁਣ। ਸ਼ਾਬਾਸ਼ ਭਾਜੀ, ਸ਼ਾਬਾਸ਼, ਵਾਹ ਜੀ ਵਾਹ ਜੀ ਵਾਹ, ਕਿਆ ਬਾਤ ਹੈ ਯਾਰ, ਇੱਕ ਵਾਰ ਤਾੜੀਆਂ ਮਾਰ ਦਿਓ ਯਾਰ, ਇੱਕ ਵਾਰੀ, ਹੱਥ ਨੀ ਲਾਉਣਾ, ਨਾ ਨਾ ਹੱਥ ਨੀ, ਹੱਥ ਨੀ ਲਾਉਣਾ, ਹੱਥ ਨੀ ਲਾਉਣਾ ਜੀ। ਹਰਪ੍ਰੀਤ ਭਾਈ ਨੇ ਦਿਮਾਗ ਲੜਾਇਆ ਵੈਸੇ, ਓ ਹੋ, ਇੱਕ ਕਹਿੰਦੇ ਨਾ ਅੰਗੂਰ ਖੱਟੇ ਨੇ, ਮੈਨੂੰ ਲੱਗਦਾ ਇਮਰਤੀਆਂ ਵੀ ਖੱਟੀਆਂ, ਹੱਥ ਨੀ ਆਉਣ ਡੀਆਂ ਉਹਨਾਂ ਦੇ। ਚਲੋ ਚਲੋ ਮਨਪ੍ਰੀਤ ਜੀ, ਸ਼ਾਬਾਸ਼, ਉਹ ਤਾੜੀਆਂ ਵਜਾਓ, ਪਾਪਾ ਮੰਮੀ ਇੰਨੀ ਮਿਹਨਤ ਕਰ ਰਹੇ,
ਕੋਈ ਚੱਕਰ ਨਹੀਂ, ਮੈਂ ਹੱਥ ਨਹੀਂ ਲਾਉਣ ਦਿੰਦਾ, ਇਹਨਾਂ ਮਰਤੀਆਂ ਦੀ ਹਿਫਾਜ਼ਤ ਕਰੂੰਗਾ। ਓਏ ਹੋਏ, ਵਾਲਾਂ ਦੇ ਚਲੋ ਚਲੋ ਭਾਜੀ, 20 ਸੈਕਿੰਡ ਰਹਿ ਗਏ ਜੀ, 20 ਸੈਕਿੰਡ ਰਹਿ ਗਏ ਭਾਜੀ, ਵਾਲਾਂ ਦੇ ਚਾਸ਼ਣੀ ਲੱਗ ਗਈ। 5, 4, 3, 2, 1, ਟਾਈਮਸ ਓਵਰ। ਤੁਸੀਂ ਬੜੇ ਮਤਲਬ ਹੀ, ਮੇਰੇ ਨਾਲ ਗੱਲ ਹੀ ਨਹੀਂ ਕੀਤੀ, ਚਲੇ ਵੀ ਗਏ ਯਾਰ। ਬਹੁਤ ਫਨ ਸੀਗਾ, ਬੜੀ ਐਫਰਟ ਕੀਤੀ ਦੋਨਾਂ ਪਰਿਵਾਰਾਂ ਨੇ। ਇੱਕ ਵਾਰ ਜ਼ੋਰਦਾਰ ਤਾੜੀਆਂ ਦੋਨਾਂ ਪਰਿਵਾਰਾਂ ਵਾਸਤੇ ਜੀ। ਸੰਭਲ ਸੰਭਲ ਕੇ ਖੇਡ ਦੇ ਵਿੱਚ ਜਿੱਦਾਂ ਸੀਗੀਆਂ ਉਦਾਂ ਹੀ ਛੱਡੀਆਂ ਤੁਸੀਂ, ਐਂ ਡੈਕੋਰੇਸ਼ਨ ਖਰਾਬ ਹੀ ਨਹੀਂ ਹੋਣ ਦਿੱਤੀ। ਇਸ ਰਾਊਂਡ ਦੇ ਵਿਜੇਤਾ ਨੇ ਜੀ ਅਸੀਮ ਕੁਮਾਰ ਜੀ, ਉਹਨਾਂ ਦਾ ਪਰਿਵਾਰ, ਉਹਨਾਂ ਨੂੰ ਮਿਲੇ ਨੇ ਪੂਰੇ 100 ਨੰਬਰ। ਪਿਛਲਾ ਰਾਊਂਡ ਜਿੱਤ ਕੇ ਪੂਰੇ 100 ਨੰਬਰ ਹਾਸਲ ਕਰਕੇ ਤੁਹਾਡੀ ਟੀਮ ਦਾ ਸਕੋਰ ਪਹੁੰਚ ਗਿਆ ਜੀ 170। ਇੱਕ ਵਾਰ ਜ਼ੋਰਦਾਰ ਤਾੜੀਆਂ ਜੀ।